रंगीला साहब जी सर, चाय कैसी है? चाय तो मैं कहना सर सही सुरीली चाय, इतने भी ढाड़ी होंगे ने भाजी सुरीला कम तो ढाड़ी भाषा ही कर। राशिद कमाल साहब मौज ला रहे ने, मेरा ख्याल है। राशिद भाई कैसी लगी चाय? सर चाय वो है कि तुम्हारे जो पट्ठिया के वट पै गए ना थकावट की वजह के ना। हाँ जी, वो इस टाइम चाह वो एक मसाले वाली उन्हें इस टाइम बिल्कुल मैं कोट मैं पहने आया लेकिन ये मैं तलख ही महसूस होने लग गई कि ऐसी स्ट्रोंग चाय जी है ना। चार एकदम मसाला है जी बिच। हाँ जी हाँ जी, ਕਿਹੜਾ ਮਸਾਲਾ? ਉਹਦਾ ਘੋੜਿਆਂ ਨੂੰ ਚਾਹੀਦਾ? ਉਹ ਨਹੀਂ ਭਾਜੀ, ਘੋੜਿਆਂ ਨੂੰ ਨਹੀਂ, ਮਕਾਨ ਜਦੋਂ ਬਣਦਾ ਚਾਰ ਇੱਕ ਦਾ ਨਹੀਂ ਉਹ ਮਸਾਲਾ। ਮਸਾਲਾ ਭਾਈ ਇਹ ਮਸਾਲਾ ਲੱਗਣ ਤੋਂ ਬਾਅਦ ਉੱਤੇ ਟੈਲ ਨਹੀਂ ਲੱਗ ਸਕਦੀ ਕਿਉਂਕਿ ਅੱਛਾ ਸਟਰੋਂਗ ਨਹੀਂ ਜਿਹੜਾ। ਹਾਂਜੀ, ਆਫਤਾਬ ਇਕਬਾਲ ਸਾਹਿਬ ਨੂੰ ਅੱਜ ਮਿਲੇ ਹੋ ਤੁਸੀਂ? ਜੀ ਜੀ, ਕੈਸਾ ਲੱਗਿਆ? ਆਫਤਾਬ ਇਕਬਾਲ ਸਾਹਿਬ ਬਹੁਤ ਨਾਈਸ ਪਰਸਨ ਨੇ ਔਰ ਬੜੇ ਹੀ ਅੱਛੇ ਆਦਮੀ ਨੇ ਜੀ, ਔਰ ਦੀਵਾਨੇ ਦੇ ਅਸੀਂ ਉਹਨਾਂ ਦੇ ਸ਼ੁਰੂ ਤੋਂ ਹੀ ਸੀਗੇ। ਮੇਰੇ ਵਾਸਤੇ ਬੜੀ ਖੁਸ਼ਕਿਸਮਤੀ ਹੈ ਮੇਰੀ ਕਿ ਮੈਂ ਉਹਨਾਂ ਨਾਲ ਬੈਠ ਕੇ ਕੰਮ ਕਰ ਗਿਆ। ਮੇਰੇ ਵਾਸਤੇ ਜੋ ਇਹਨਾਂ ਤੱਕ ਗੱਲਾਂ ਮੇਰੀਆਂ ਪਹੁੰਚਾਈਆਂ ਨੇ ਲੋਕਾਂ ਨੇ ਜਾਂ ਮੇਰੀ ਵੀਡੀਓਜ਼ ਕੁਝ ਇਸ ਤਰ੍ਹਾਂ ਦੀਆਂ ਆਈਆਂ ਨੇ। ਅੱਛਾ, ਤੇ ਆਉਣ ਤੋਂ ਬਾਅਦ ਜਿਹੜਾ ਮੈਂ ਇੱਥੇ ਜਦੋਂ ਆਫਤਾਬ ਸਾਹਿਬ ਨਾਲ ਰਾਬਤਾ ਹੋਇਆ ਔਰ ਮੇਰਾ ਆਉਣ ਦਾ ਇੱਥੇ ਦਾ ਸ਼ਡਿਊਲ ਬਣਿਆ, ਮੁਲਾਕਾਤ ਹੋਈ, ਮੈਂ ਬੜਾ ਨਾ ਅੰਦਰ ਇੱਕ ਮੈਂ ਘੁੱਟਿਆ ਜਿਹਾ ਸੀ ਕਿ ਯਾਰ ਉਹ ਮੇਰੇ ਵਾਸਤੇ, ਕਿਉਂਕਿ ਸਾਰੀ ਬਾਤ ਉਹਨਾਂ ਨੇ ਚੀਜ਼ਾਂ ਦੇਖੀਆਂ ਨੇ ਸੁਣੀਆਂ ਨੇ ਮੇਰੇ ਵਾਸਤੇ ਜੀ। ਲੇਕਿਨ ਜਦੋਂ ਮੈਂ ਉਹਨਾਂ ਦੇ ਸਾਹਮਣੇ ਆ ਕੇ ਬੈਠਾ ਵਾਂ ਜਾਂ ਉਹਨਾਂ ਨਾਲ ਕੰਮ ਕੀਤਾ ਕੋਈ ਥੋੜ੍ਹੀ ਜਿਹੀ ਗੁਫ਼ਤਗੂ ਕੀਤੀ, ਉਹਦੇ ਵਿੱਚ ਮੈਨੂੰ ਇਹ ਮਹਿਸੂਸ ਹੋਇਆ ਕਿ ਉਹ ਬੜੇ ਅੱਛੇ ਇਨਸਾਨ ਨੇ। ਅਲਹਮਦੁਲਿਲਾਹ, ਉਹ ਮੇਰੀਆਂ ਉਹ ਚੀਜ਼ਾਂ ਸਾਰੀਆਂ ਭੁਲਾ ਕੇ ਪਿਛਲੀਆਂ ਤੇ ਨਵੀਂ ਜਗ੍ਹਾ ਤੋਂ ਉਹਨਾਂ ਨੇ ਮੇਰਾ ਸਟਾਰਟ ਅੱਜ ਸ਼ੁਰੂ ਕਰਵਾਇਆ ਨਵੇਂ ਟਰੈਕ ਤੇ ਔਰ ਮੇਰੇ ਵਾਸਤੇ ਕੰਮ ਤੇ ਅਸੀਂ ਫਨਕਾਰ ਜਿਹੜਾ ਹੁੰਦਾ ਉਹਨੇ ਗੱਲਾਂ ਹੀ ਕਰਨੀਆਂ ਹੁੰਦੀਆਂ ਨੇ ਨਾ, ਉਹ ਗੱਲਾਂ ਦੇ ਵਿੱਚ ਮੌਕੇ ਦੀ ਮੁਨਾਸਬਤ ਨਾਲ ਅਸੀਂ ਕੋਈ ਜ਼ਾਹਰੀ ਬਾਤ ਦਾ ਕੋਈ ਗੱਲਾਂ ਇਸ ਤਰ੍ਹਾਂ ਦੀਆਂ ਵੀ ਕਰ ਜੀ ਦੀਆਂ, ਲੇਕਿਨ ਇੱਥੇ ਸੋਚ ਸਮਝ ਕੇ ਜਿਹੜੀਆਂ ਨਾ ਚੀਜ਼ਾਂ ਨੇ ਕੁਛ ਉਹ ਸਾਨੂੰ ਕਰਨੀਆਂ ਪੈਣੀਆਂ ਨੇ ਤੇ ਇਨਸ਼ਾਅੱਲਾ ਅਸੀਂ ਉਹਦੇ ਵਾਸਤੇ ਤਿਆਰ ਹਾਂ ਤੇ ਅਸੀਂ ਇਨਸ਼ਾਅੱਲਾ ਸ਼ੁਕਰੀਆ ਅਲਹਮਦੁਲਿਲਾ ਕਿ ਅਸੀਂ ਕਿਤੇ ਅੱਛੀ ਜਗ੍ਹਾ ਤੇ ਸਟਰਗਲ ਕਰਨ ਵਾਸਤੇ ਆਏ ਹਾਂ। ਔਰ ਹਿੰਦ ਸਿੰਧ ਦੇ ਵਿੱਚ ਆਫਤਾਬ ਸਾਹਿਬ ਵਰਗਾ ਕਿੰਗ ਮੇਕਰ ਕੋਈ ਨਹੀਂ ਹੈਗਾ। ਬੇਸ਼ੱਕ ਉਹਨਾਂ ਨੇ ਬੰਦੇ ਨੂੰ ਜ਼ਮੀਨ ਤੋਂ ਚੁੱਕ ਕੇ ਤੇ ਅਸਮਾਨ ਤੇ ਲੈ ਜਾਂਦੇ ਨੇ ਅੱਲਾਹ ਤਾਲਾ ਦੀ ਤਾਕਤ ਦੇ ਨਾਲ ਅਲਹਮਦੁਲਿਲਾ। ਅੱਛਾ, ਉਹ ਐਸੀ ਹਸਤੀ ਹੋਏ ਨੇ ਆਫਤਾਬ ਸਾਹਿਬ ਜਿਹੜਾ ਉਹਨਾਂ ਕੋਲ ਆਉਂਦਾ ਉਹ ਵੀ ਹਿੱਟ, ਜਿਹੜਾ ਛੱਡ ਕੇ ਜਾਂਦਾ ਉਹ ਵੀ ਹਿੱਟ, ਯਾਨੀ ਕਿ ਉਹ ਤੁਸੀਂ ਇਹਨਾਂ ਨਾਲ ਜੁੜ ਜਾਣਾ ਜਾਂ ਇਹਨਾਂ ਦੇ ਕੋਲ ਤੁਹਾਡਾ ਰਾਬਤਾ ਵੀ ਹੋ ਜਾਣਾ ਨਾ, ਤੁਸੀਂ ਇਨਸ਼ਾਅੱਲਾ ਆਪਣੇ ਆਪ ਨੂੰ ਕਾਮਯਾਬ। ਅਲਹਮਦੁਲਿਲਾ ਅਲਹਮਦੁਲਿਲਾ, ਵੈਲਕਮ ਟੂ ਦਾ ਟੀਮ ਭਾਈ ਜਾਨ, ਔਰ ਅੱਲਾਹ ਤਾਲਾ ਤੁਹਾਨੂੰ ਆਪਣੀ ਹਿਫਜ਼ੋ ਅਮਾਨ ਚ ਰੱਖੇ, ਅੱਲਾਹ ਤਾਲਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਔਰ ਅੱਲਾਹ ਤਾਲਾ ਤੁਹਾਨੂੰ ਹੋਰ ਜਿਹੜੀਆਂ ਨੇ ਨਾ ਔਰ ਬੁਲੰਦੀਆਂ ਅਤਾ ਫਰਮਾਏ, ਔਰ ਤੁਹਾਡਾ ਆਉਣਾ ਇੱਥੇ ਤੁਹਾਡੇ ਹੱਕ ਚ, ਆਫਤਾਬ ਸਰ ਦੇ ਹੱਕ ਚ, ਸਾਡੇ ਹੱਕ ਚ, ਸਾਰਿਆਂ ਦੇ ਹੱਕ ਚ ਬਿਹਤਰ ਹੋਏਗਾ ਇਨਸ਼ਾਅੱਲਾ, ਔਰ ਮਜ਼ਾ ਆਏਗਾ ਕੰਮ ਕਰਨ ਦਾ ਜੀ ਇਨਸ਼ਾਅੱਲਾ। ਔਰ ਇਨਸ਼ਾਅੱਲਾ ਨਵੀਂ ਚੀਜ਼, ਨਵੀਂ ਪਹਿਲੀ ਦਫਾ ਤੁਸੀਂ UAE ਆਏ ਹੋ ਔਰ UAE ਘੁਮਾ ਫਿਰਾਂਗੇ ਇਨਸ਼ਾਅੱਲਾ, ਕਿਉਂ ਨਹੀਂ, ਕਿਉਂ ਨਹੀਂ, ਕਾਫੀ ਸਾਰੀਆਂ ਇਨਸ਼ਾਅੱਲਾ। ਵੈਲਕਮ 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 ਭਾਈ ਜਾਨ।